नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। फिरोजपुर पुलिस ने मां की हत्या करने वाले लड़के को 24 घंटों में किया गिरफ्तार। आम आदमी पार्टी की ओर से अमृतसर के दक्षिणी क्षेत्र और सुल्तान विंड क्षेत्र में एक कार्यक्रम का किया गया आयोजन। लोकसभा प्रत्याशी कुलदीप सिंह धालीवाल के हक में किया प्रचार। अब हलचल विस्तार से। फिरोजपुर के कस्बा ममदोट की ढाणी कश्मीर सिंह वाला में एक बेटे ने अपनी ही मां के सिर पर ईंट से वार कर उसकी हत्या कर दी थी। जब ये मामला फिरोजपुर पुलिस के ध्यान में आया तो पुलिस ने मां की हत्या करने वाले उस लड़के की तलाश शुरू कर दी थी, जिसको पुलिस ने 24 घंटों के भीतर गिरफ्तार कर लिया है। इस मामले में जानकारी देते हुए डीएसपी ने बताया कि आरोपी बेटा मेहनत दिहाड़ी कर वापस आया तो घर में गर्मी से बचने के लिए मां नया इन्वर्टर लाई थी, जिससे बड़े बेटे को गुस्सा आ गया कि वो मेहनत मजदूरी कर रहा है और घर में फिजूल खर्ची चल रही है। उन्होंने बताया कि इसके चलते आपस में कोई बात हो गई, जिससे मां बचने के लिए पड़ोसियों के घर भागी, लेकिन इस दौरान लड़के ने ईंट मारकर अपनी मां की हत्या कर दी, जिसको पुलिस ने 24 घंटों के भीतर गिरफ्तार कर लिया है। इसके बाद मामला दर्ज कर आगे की कार्रवाई की जा रही है। आज जो कतल होया सी, इस मुतलक जो है एक पर्चा दर्ज किया गया 35/24 जितने जी एक बड़ी मनभागी घटना हुई सी, जितने एक पुत ने अपनी मां का जोड़ा है कतल किया। अमरजीत जोड़ा दोषी है, उन्हें अपने मां प्यारो भाई का कतल किया। जी फिरोजपुर पुलिस है मानजोग SSP सौम्या मिश्रा जी के लीडरशिप में आज जोड़ा है केस DSP देहाती साहब तो SHO ममदोट गोविंदा जी की टीम ने 10 घंटे के अंदर आज जो है केस टेस्ट किया, दोषी गिरफ्तार कर लिया है जी। आम आदमी पार्टी की ओर से अमृतसर के दक्षिणी क्षेत्र और सुल्तान विंड क्षेत्र में एक कार्यक्रम का आयोजन किया गया। इस कार्यक्रम में लोकसभा क्षेत्र के प्रत्याशी कुलदीप सिंह धालीवाल, विधायक डॉक्टर इंदरबीर सिंह निज्जर और सरदार तलबीर सिंह गिल भी मौजूद रहे। इस मौके पर कुलदीप सिंह धालीवाल ने विक्रम मजीठिया को सड़क छाप कहते हुए कहा कि वे किस बात का हिसाब मांग रहे हैं, वे कोई विधायक या किसी पार्टी के नेता हैं, वे सिर्फ एक सड़क छाप आदमी हैं। उन्होंने कहा कि इनकी पार्टी में अब सिर्फ ये जीजा साला बच गए हैं, अकाली दल के बाकी सभी अच्छे नेता पार्टी छोड़ चुके हैं। अमृतसर से हलचल के लिए सुनील खोसला की रिपोर्ट। सरदार तलबीर सिंह गिल सुल्तानविंड एरिया च उन्हां दा दफ्तर है, बहुत वड्डा दफ्तर बनाया उन्होंने, उन्होंने सारे सपोर्टर जोड़े इस हल्के सारे आए, उन्होंने सारिया सजिया बाहवा ने सब ने विश्वास दवाया और अज तो गिल साहब वह तो उदन लगे सी, पर अज तो गिल साहब ने अपनी सारी टीम जी है वो 1 जून वास्ते पार्टी की मदद वास्ते सब दियाँ ड्यूटियां लाइया कि सारे ने तगड़े होके जोड़ा काम करना और असी ये सीट जी बहुत बड़ी लीड ना जितन जा रहे, जो सर्वे तुहाडे को भी आ गए होणगे साडे को भी आए आ, बहुत वड्डी लीड दे नाल आम आदमी पार्टी अमृतसर की सीट जी जितन जा रही। मैं पार्टी वालों मेरे नाल डॉक्टर निज्जर होनी, जसप्रीत होनी, सरदार बाबा सिंह होनी SGPC के मैंबर ने, तलबीर होनी, बहुत बडाली साहब चल गए दलबाग होनी, बहुत सारे बंदे, बहुत सीनियर बंदे, इदां दे बंदे मिलते किन्ने सीनियर बंदे जिहड़े SGPC के मैंबर। सो बिल्कुल माहौल जरा चेंज हो गया एकदम पूरे पंजाब दे, जे कल परसों देखियो अरविंद केजरीवाल जी आ रहे उन्होंने अज बेल हो गई, मैं लगता कि मतलब अंदाज नहीं है ऐसे वीक दे विचों। विक्रम मजीठिया कहते हैं कि पहले हिसाब देन जरा घोटाला किया पहले हिसाब देन मजीठिया का हिसाब दो, मजीठिया की है ਮਜੀਠੀਆ ਕੀ MLA MP ਆ ਕੇ ਅਕਾਲੀ ਦੇ ਪਾਰਟੀ ਦਾ ਲੀਡਰ ਆ, ਕਹਿੰਦਾ ਸਾਹਿਬ ਦਿਖੇ ਉਹਨੂੰ ਇੱਦਾਂ ਦਾ ਸੜਕ ਸ਼ੌਪ ਕੀ 20 ਤੋਂ ਫਿਰਦੇ ਆ,
ਕਾਹਦਾ ਸਾਫ ਦਿਖੇ ਜੀ ਉਹਨੂੰ ਉਹ ਕਹਿੰਦੇ ਜਿਹੜੇ ਉਹ ਖਾਇਆ ਕੀ ਹੈ ਕਾਹਦਾ ਸਾਫ ਦਿਖੇ ਉਹਨੂੰ ਕਾਹਦਾ ਸਾਫ ਦਿਖੇ ਉਦਾਂ ਹੀ ਦਈ ਜਾਈਏ ਹਿਸਾਬ ਦਾ ਕਾਹਦਾ ਸਾਫ ਦਿਖੇ ਜੀ ਉਹਨੂੰ ਤਲਵੀਰ ਜੀ ਸ਼ਾਮਲ ਹੋਏ ਆ ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ ਉਸ ਨੂੰ ਕੀ ਕਹਿਣਾ ਚਾਹੁੰਦੇ ਤਲਕੀ ਵੇਖੋ ਅਸੀਂ ਉਦਾਂ ਦੀ ਸ਼ਬਦਾਵਲੀ ਦੀ ਚੂਜ਼ ਕਰਨੀ ਚਾਹੁੰਦੇ ਸਾਡੇ ਮਾਂ ਬਾਪ ਦੇ ਸਾਡਾ ਮੇਰੀ ਮਾਂ ਪੰਜ ਜਮਾਤਾਂ ਪੜ੍ਹੀ ਪਿਛਲੇ ਜ਼ਮਾਨੇ ਬਾਪ ਮੇਰਾ ਫੌਜ ਤੋਂ ਰਿਟਾਇਰ ਹੋ ਕੇ ਆਇਆ ਸੀਗਾ ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ ਕਹਿੰਦੀ ਪੁੱਤ ਕਿਸੇ ਦੀ ਸ਼ਾਨ ਦੇ ਖਿਲਾਫ਼ ਨਹੀਂ ਬੋਲਣਾ ਗੰਦਾ ਸ਼ਬਦ ਨਹੀਂ ਬੋਲਣਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਅਕਾਲੀ ਦਲ ਵਾਲਾ ਸਾਰਾ ਹੀ ਸਾਰਾ ਅਕਾਲੀ ਦਲ ਖੇੜਾ ਛੱਡ ਗਿਆ ਉਹਨਾਂ ਦਾ ਸਾਰਾ ਭੜੋਈਆ ਰਹਿ ਗਿਆ ਹੁਣ ਸਾਰਾ ਭੜੋਈਆ ਰਹਿ ਗਿਆ ਬਾਕੀ ਕੋਈ ਪਾਰਟੀ 'ਚ ਹੈ ਵੱਡੇ ਵੱਡੇ ਲੀਡਰ ਵੱਡੇ ਵੱਡੇ ਜਿੰਨੇ ਬੰਦੇ ਸੀਗੇ ਜਿਹੜੇ ਬੰਦੇ ਵਿਚਾਰੇ ਜੇਲ੍ਹਾਂ 'ਚ ਧੱਕੇ ਖਾਂਦੇ ਰਹੇ ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ ਘਰ ਦੀਆਂ ਗੱਡੀਆਂ ਦੇ ਗੰਡਾ ਸੋ ਡਰਾਈਵਰ ਹੋ ਗਏ ਹੁਣ ਸਭ ਦੇ ਕਿਹਦੀ ਗੱਲ ਪ੍ਰਾਈਵੇਟ ਲਿਮਿਟਡ ਹੈਗੀ ਆ ਉਹ ਸੀਗੇ ਉਹ ਬਣ ਗਈ ਬਸ ਇਦਾਂ ਹੀ ਕੰਮ ਅਜੇ ਫਿਊਚਰ ਵੇਖਦੇ ਤੁਸੀਂ ਅੰਮ੍ਰਿਤਸਰ ਮੇ ਪੰਜਾਬ ਫਿਲਮ ਅਭਿਨੇਤਾ ਗੱਗੂ ਗਿੱਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੇ ਮਾਥਾ ਟੇਕਣੇ ਪਹੁੰਚੇ ਇਸ ਮੌਕੇ ਪਰ ਉਹਨੇ ਗੁਰੂ ਘਰ ਮੇ ਮਾਥਾ ਟੇਕਾ ਔਰ ਸਰਬਤ ਕੇ ਭੱਲੇ ਕੇ ਲੀਏ ਅਰਦਾਸ ਕੀ ਇਸ ਦੌਰਾਨ ਉਹਨੇ ਕਿਹਾ ਕਿ ਇਸਸੇ ਪਹਿਲੇ ਵੇ ਸੁਭਾ ਬਾਬਾ ਬੁੱਢਾ ਸਾਹਿਬ ਗਏ ਔਰ ਵਹਾਂ ਮਾਥਾ ਟੇਕਾ ਉਸਕੇ ਬਾਅਦ ਵੇ ਗੁਰੂ ਘਰ ਕੇ ਦਰਸ਼ਨ ਕਰਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਔਰ ਵਾਹੇ ਗੁਰੂ ਜੀ ਕਾ ਆਸ਼ੀਰਵਾਦ ਪ੍ਰਾਪਤ ਕੀਆ ਇਸ ਮੌਕੇ ਪਰ ਉਹਨਾਂ ਨੇ ਕਿਹਾ ਕਿ ਜਬ ਹਮ ਭਗਵਾਨ ਕੇ ਚਰਣੋਂ ਮੇ ਜਾਤੇ ਹੈ ਤੋ ਹਮਾਰੇ ਸਾਰੇ ਦੁੱਖ ਦਰਦ ਦੂਰ ਹੋ ਜਾਤੇ ਹੈ ਉਹਨਾਂ ਕਿਹਾ ਕਿ ਉਹਨੇ ਜਾਗੋ ਆਈ ਹੈ ਨਾਮ ਕੀ ਇੱਕ ਫਿਲਮ ਕੀ ਸ਼ੂਟਿੰਗ ਪੂਰੀ ਕਰ ਲਈ ਹੈ ਔਰ ਵੇ ਇੱਕ ਨਈ ਫਿਲਮ ਬਣਾ ਰਹੇ ਹੈ ਜਿਸ ਕਾ ਨਾਮ ਮਝੇਲ ਹੈ ਜੋ ਕਿ 4 ਸੇ 5 ਦਿਨੋਂ ਮੇ ਸ਼ੁਰੂ ਹੋਣੇ ਵਾਲੀ ਹੈ ਉਹਨਾਂ ਕਿਹਾ ਕਿ ਇਸ ਸਾਲ 4-5 ਨਈ ਫਿਲਮੇ ਬਣ ਰਹੀ ਹੈ ਸਭੀ ਪੂਰੀ ਹੋਂਗੀ ਔਰ ਦਰਸ਼ਕ ਉਹਨੇ ਖੂਬ ਪਸੰਦ ਕਰੇਂਗੇ ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜ੍ਹਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਅਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫਜ਼ਾਂ ਰਾਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝ ਦਿਓਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨਾ ਹੈ ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਂ ਹੈ ਜੀ ਜਾਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਂ ਹੈ ਉਹ ਅਗਲੀ 4-5 ਦਿਨਾਂ 'ਚ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਕਰਕੇ 4-5 ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣੀਆਂ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਅਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਅੱਛੀਆਂ ਫਿਲਮਾਂ ਨੂੰ ਜ਼ਰੂਰ ਮਾਣ ਦਿਆ ਕਰਨ ਜ਼ਰੂਰ ਬਹੁਤ ਬਹੁਤ ਸ਼ੁਕਰੀਆ ਦੇਸ਼ ਦੁਨੀਆ ਕਾ ਜਾਣਾ ਮਾਣਾ ਔਰ ਪ੍ਰਸਿੱਧ ਗੁਜਰਾਵਾਲਾ ਜਵੈਲਰਜ਼ ਭੋਲੂ ਸ਼ਾਹ ਗਰੁੱਪ ਕੀ ਔਰ ਸੇ ਇੱਕ ਦਿਵਸੀਯ ਐਗਜੀਬਿਸ਼ਨ ਕਾ ਆਯੋਜਨ ਜਲੰਧਰ ਕੇ ਹੋਟਲ ਰਮਾਡਾ ਮੇ ਕੀਆ ਗਿਆ ਜਿਸਮੇ ਏਕ ਹੀ ਛੱਤ ਕੇ ਨੀਚੇ ਨਈ ਦਿੱਲੀ ਮੁੰਬਈ ਜੈਪੁਰ ਲੁਧਿਆਣਾ ਔਰ ਅੰਮ੍ਰਿਤਸਰ ਸਹਿਤ ਦੇਸ਼ ਕੇ ਅਲੱਗ ਅਲੱਗ ਹਿੱਸੋ ਕੇ ਜਾਣੇ ਮਾਨੇ ਡਿਜ਼ਾਇਨਰ ਨੇ ਆਪਣੇ ਆਪਣੇ ਸਟਾਲ ਲਗਾਏ ਇਸ ਮੌਕੇ ਪਰ ਦੈਨਿਕ ਸਵੇਰਾ ਕੀ ਡਾਇਰੈਕਟਰ ਵਾਣੀ ਵਿਜ ਨੇ ਵਿਸ਼ੇਸ਼ ਰੂਪ ਸੇ ਮੌਜੂਦ ਹੋਕਰ ਇਸ ਐਗਜੀਬਿਸ਼ਨ ਕਾ ਸ਼ੁਭਾਰੰਭ ਕੀਆ ਔਰ ਸਭੀ ਸਟਾਲੋਂ ਕਾ ਦੌਰਾ ਵੀ ਕੀਆ ਇਸ ਅਵਸਰ ਪਰ ਅਨੁਜ ਸਿੰਘਾਨੀਆ ਔਰ ਸਤੁਤੀ ਸਿੰਘਾਨੀਆ ਸਹਿਤ ਬੜੀ ਸੰਖਿਆ ਮੇ ਗ੍ਰਾਹਕ ਮੌਜੂਦ ਰਹੇ ਜਲੰਧਰ ਸੇ ਹਲਚਲ ਕੇ ਲੀਏ ਕੈਮਰਾਮੈਨ ਨਵੀਨ ਕੀ ਰਿਪੋਰਟ ਮੇਰਾ ਨਾਮ ਚਿੰਤਨ ਹੈਗਾ ਮੈਂ ਗੁਜਰਾਂਵਾਲਾ ਜੂਲਰਸ ਭੋਲੂ ਸ਼ਾਹ ਗਰੁੱਪ ਨੂੰ ਰੀਪ੍ਰਜੈਂਟ ਕਰ ਰਿਹਾ ਇੱਥੇ ਅਤੇ GT ਰੋਡ ਜਲੰਧਰ ਸਾਡਾ ਸਟੋਰ ਸਥਿਤ ਹੈ KP ਬੇਕਰੀ ਦੇ ਬਿਲਕੁਲ ਨਾਲ ਐਡਜੋਇਨਿੰਗ ਅਤੇ ਅਸੀਂ ਅੱਜ ਉੱਥੋਂ ਆਏ ਹੈ ਅਸੀਂ ਔਫਰਸ ਦਿੱਤੀਆਂ ਹੈ ਲੋਕ ਸਾਡੇ ਕੋਲ ਆ ਰਹੇ ਹੈ ਅਤੇ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਹੈ ਅਤੇ ਤੁਸੀਂ ਦੇਖ ਸਕਦੇ ਹੋ ਸਾਰਾ
ਅਪੀਲ ਕਰੂੰਗਾ ਜਲੰਧਰ ਵਾਸੀਆਂ ਨੂੰ? ਮੇਰੀ ਅਪੀਲ ਹੈ ਕਿ ਸਾਰੇ ਆਓ ਅਤੇ ਸਾਨੂੰ ਇੱਥੇ ਤੁਹਾਡੀ ਰਿਸਪੋਂਸ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਪਲੀਜ਼ ਵੈਲਕਮ ਹੇਅਰ ਐਂਡ ਸਾਰਿਆਂ ਲਈ ਡੋਰਸ ਓਪਨ ਹੈ ਅਤੇ ਵੀ ਆਰ ਹੇਅਰ ਟਿਲ 8 o'clock। ਥੈਂਕ ਯੂ। ਅੱਜ ਹਮ ਰੈਡੀਸਨ ਮੇ ਹੈ ਇਸ ਟਾਈਮ, ਔਰ ਹਮਨੇ ਇੱਕ ਸਮਰ ਵਾਈਬਸ ਕਰਕੇ ਅੱਜ ਐਗਜੀਬਿਸ਼ਨ ਪਲਾਨ ਕਰੀ ਹੋਈ ਹੈ ਯਹਾਂ ਪੇ। ਐਂਡ ਹਮਾਰੇ ਸਾਥ ਸਭ ਐਥਨਿਕ ਵੇਅਰ, ਫੁੱਟਵੇਅਰਸ, ਕੋਈ ਲਖਨਊ ਸੇ ਆਇਆ ਹੈ, ਕੋਈ ਲੁਧਿਆਣਾ ਸੇ ਆਇਆ ਹੈ, ਕੋਈ ਬੋਂਬੇ ਸੇ ਹੈ। ਐਂਡ ਵੀ ਆਰ ਐਗਜੀਬਿਟਿੰਗ ਅਵਰ ਸੈਲਫ ਐਜ ਵੈਲ। ਔਰ ਅੱਜ ਹਮਾਰੀ ਔਫਰਸ ਜੋ ਹੈ ਬਹੁਤ ਅੱਛੀ ਹੈ, ਲੋਕੋ ਤੱਕ ਹਮਾਰੇ ਮੈਸੇਜਸ ਪਹੁੰਚ ਰਹੇ ਹੈ। ਅੱਜ ਨੋ ਲੇਬਰ ਨੋ ਪੋਲਿਸ਼, 50% ਔਫ ਔਨ ਡਾਇਮੰਡਸ। ਆਪ ਰਸ਼ ਦੇਖ ਸਕਤੇ ਹੋ, ਆਪਕੇ ਪਿੱਛੇ ਰਸ਼ ਕੈਸੇ ਲਗਾ ਹੁਆ ਹੈ, ਸਬਕੋ ਹੈ ਕਿ ਹਮੇ ਦੇ ਦੋ, ਹਮੇ ਦੇ ਦੋ, ਇਟਸ ਵੈਰੀ ਗੁੱਡ। ਬਾਕੀ ਕਰਾਊਡ ਆਏ ਹਮਾਰੇ ਪਾਸ, ਵੀ ਆਰ ਹੋਪਿੰਗ ਫੋਰ ਅਵਰ ਬੈਸਟ। ਠੀਕ ਹੈ। ਔਰ ਹਮੇ ਲੋਕ ਬਹੁਤ ਦੇਰ ਸੇ ਕਹਿ ਰਹੇ ਹੈ ਕਿ ਆਪ ਕਲੋਥਿੰਗ ਵੀ ਲੈ ਕਰ ਆਓ, ਆਪ ਬਾਕੀ ਵੀ ਕਰੋ, ਤੋ ਹਮਾਰਾ ਪਲਾਨ ਬਣ ਰਿਹਾ ਹੈ ਕਿ ਹਮ ਸਾਰਾ ਕੁਛ ਕਰੇ। ਤੋ ਹਮਾਰੇ ਸਾਥ ਬਹੁਤ ਅੱਛੇ ਐਗਜ਼ੀਬਿਟਰਸ ਅੱਜ ਹੈ ਯਹਾਂ ਪੇ ਔਨ ਦਿਸ ਫਲੋਰ, ਦੇ ਆਰ ਵੈਰੀ ਹੈਪੀ, ਮਤਲਬ ਦੇ ਆਰ ਮਤਲਬ ਲੋਕੋ ਕੇ ਵੀ ਬਹੁਤ ਅੱਛੇ ਰਿਸਪੋਂਸ ਆ ਰਹੇ ਹੈ। ਬਾਕੀ ਆਪ ਲੋਕੋ ਸੇ ਬੈਟਰ ਜਜਮੈਂਟ ਲੈ ਸਕਤੇ ਹੋ, ਦਿਸ ਇਜ਼ ਵੈਰੀ ਨਾਈਸ। ਮੈਂ ਕਸ਼ਿਸ਼ ਜੈਨ, ਯਹਾਂ ਪੇ ਆਏ ਹੋਏ ਜਿੱਤੇ ਵੀ ਲੋਕੋ ਕਾ ਸਵਾਗਤ ਕਰਤਾ ਹੂੰ, ਵੈਲਕਮ ਕਰਤਾ ਹੂੰ, ਔਰ ਯਹਾਂ ਪੇ ਆ ਕੇ ਕਹਿਤਾ ਹੂੰ ਕਿ ਆਈਏ। ਇੱਕ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਗਿਆ ਹੈ, ਬਹੁਤ ਅੱਛਾ ਕਿਊਰੇਸ਼ਨ ਖੜਾ ਕੀਆ ਗਿਆ ਹੈ ਡਿਜ਼ਾਈਨਰਸ ਕਾ, ਜੁਲਰੀ ਕਾ। ਜੁਲਰੀ ਕੇ ਉੱਪਰ ਅੱਜ ਹਮ ਲੋਕ ਨੋ ਲੇਬਰ ਨੋ ਪੋਲਿਸ਼ ਪੇ ਹੈ ਗੋਲਡ ਮੇ, ਔਰ 50% ਔਫ ਦੇ ਰਹੇ ਹੈ ਡਾਇਮੰਡਸ ਕੇ ਉੱਪਰ। ਤੋ ਆਪ ਆਈਏ, ਯੇ ਅੱਜ ਅੱਜ ਹੀ ਅੱਜ ਕੀ ਅੱਜ ਹੀ ਲੱਗੀ ਹੈ 11 to 8। ਤੋ ਆਪ ਆਈਏ, ਉੱਠੀਏ, ਆਈਏ ਔਰ ਯਹਾਂ ਪੇ ਆ ਕੇ ਸ਼ੋਪਿੰਗ ਕੀਜੀਏ ਅੱਛੇ ਸੇ ਅੱਛੇ ਕਿਊਰੇਸ਼ਨ ਮੇ। ਔਰ ਆਗੇ ਕਾ ਮੈਂ ਯਹੀ ਕਹੂੰਗਾ, ਦਿਸ ਇਜ਼ ਦਾ ਫਸਟ ਸਟੈਪ ਵੀ ਹੈਵ ਟੇਕਨ, ਔਰ ਯੇ ਹਮ ਆਗੇ ਬਹੁਤ ਅੱਛੀ ਅੱਛੀ ਚੀਜ਼ਾਂ ਆਪਕੇ ਲਈ ਜਲੰਧਰ ਕੇ ਲਈ ਲਾਤੇ ਰਹੇਂਗੇ। जालंधर के गांव गखला पुल के नज़दीक नवनिर्मित माँ बगलामुखी जी और माँ कामाख्या देवी जी के मंदिर में से माँ बगलामुखी जयंती के उपलक्ष में शोभा यात्रा निकाली गई, जिसमें भगवान हनुमान जी के स्वरूपों और भक्तों ने भाग लेकर इलाके की परिक्रमा की। इस दौरान भक्तों ने लंगर लगाकर इस शोभा यात्रा का स्वागत भी किया। इस मौके पर मुनीश कुमार, इंदर कुमार, नीरज कुमार, विक्रम भसीन, पंडित अविनाश गौतम, पंडित राकेश, दीपेश, मोहित सहित असंख्य भक्त मौजूद रहे। जालंधर से हलचल के लिए कैमरामैन सुरेंद्र बावा की रिपोर्ट। आज राज राजेश्वरी कामाख्या देवी मंदिर कॉलोनी कोट सदीक के अंदर मूर्ति स्थापना का आयोजन चालू किया गया है, जिसे भव्य शोभा यात्रा बालाजी के स्वरूप और बगलामुखी बालाजी स्वरूप महाकाल भैरव के रूप के विराजमान से सारे, और इन्होंने कलोनी कलोनी जाके भव्य शोभा यात्रा जिन्होंने शनि महाराज और भैरव जी और हनुमान जी के स्वरूपों के नाल शोभा यात्रा कटी गई है, जिद जगह जगह पर लंगर लगे, खीर प्रसाद के, किसी के फ्रूट का, किसी के जल की सेवा की गई है। उस तो इलावा समूह असम गुवाहाटी है जी, सब समूह के सेवादार के योगदान के नाल पहली बारी जलंधर कोट सदीक के अंदर माँ कामाख्या देवी की मूर्ति 6 मुखी स्थापना हो रही है, और सारे जने 16 तरीक न सारे जने जरूर जरूर उपस्थित होन और माँ बगलामुखी और कामाख्या देवी की मूर्ति स्थापना के अपने आप को आशीर्वाद लैन। और अब अंत में हलचल की गतिविधियों पर एक बार फिर से नजर डालिए। फिरोजपुर पुलिस ने मां की हत्या करने वाले लड़के को 24 घंटों में किया गिरफ्तार। आम आदमी पार्टी की ओर से अमृतसर के दक्षिणी क्षेत्र और सुल्तान विंड क्षेत्र में एक कार्यक्रम का किया गया आयोजन। लोकसभा प्रत्याशी कुलदीप सिंह धालीवाल के हक में किया प्रचार। इसके साथ ही अब तक की गतिविधियां समाप्त होती हैं, और ताजा जानकारी के लिए देखते रहिए हलचल। नमस्कार।